He looked at me as well, but he's like avoiding me. You know, avoid करना. I was like, what? मैं पहला क्यों बोला? मैं उन्हीं आठ माला आएगा दिमाग जब की कौन हो सकता है? अभी कुड़ी देखी है ना मेरे किन कौन है? मैं माँ ले भी कोई किसने पहचान लिया कोई फोटो फोटो आते ना. नहीं सर. सीट कड़ी तो नहीं ना रहा. क्या बात है? मैं नहीं आया. मैं नहीं उन्होंने क्या है अभी मैं आके इतने बैठना माँ उन्होंने आप मैंने भेजा थे ऐसे खा कोई नहीं जा कोई नहीं. लावा गाने तो बाद सहेली बन गई लावा तो रह गई ना ही होंगे वधिया गल है चंगा रहा लावा नहीं हुई. गिप्पी बाई ने तो गिप्पी बाई ने कहता जी पिछले कहने तेन तो बॉयफ्रेंड है कोई इंटरव्यू चलती बहुत कुछ कहें. सत श्री अकाल तुसीं देख रहे हो फिल्मीगढ़ मैं पराग सिंह. एक 4 तरीक नूं बहुत सोहनी जी फिल्म आनी है जिसका नाम है मुंडा साउथ पोल दा. दो सोहने सोहने करैक्टर उस मूवी दे जिहड़े हैगे बहुत सोहने ने बहुत पसंदीदा इंसान ने मेरे. मतलब इंसान जरूरी है अजकल भी बंदे चंगे होने चाहिए हैं तो ये दोनों दिल के बहुत चंगे ने. मेरे नाम ने अरमान बेदिल तनु गरेवाल. सत श्री अकाल दोनों किवें? सत श्री अकाल बहुत वधिया तुसीं सारे ठीक ठाक हो? सवेर के चार बजे तो मैं देखा कि मैंने सुख सिंह जड़े का मैंने मैसेज किमें आया है ना भी की चक्कर है. मैं थोड़ी पता सी भी फिल्म करनी है कोई या उन्होंने माइंड की है ना. तो फिर वीरे का मैंने कॉल आया तो वीरे दस करके भी फिल्म भी मैं कर रहा तो भी तू इंट्रस्ट हैगा. मैं थोड़े तो मैं वीडियो करवानी सी जो फिल्म की गल है ना भी वही गल तो महावीरे बिल्कुल. फिर उन्होंने मैंने स्टोरी सुनाई तो उस तो बाद मैं अपने पेरेंट्स ना शेयर किया अपने फादर ना शेयर किया. सो मेरे फादर भी जानते सुख फिर उन्होंने तो कहते भी जो सुख कर रहा तो वधिया ही कर रहा होगा. सो आप करा तो तू स्टोरी वगैरह देख ला तो फिर मेरे फादर न कनैक्ट कराया. सो इदा सब बनिया मेरी उन्होंने ही कितने मेरा गाना देखा कि कोई रील्स इदा करते कि गाना आ गया तो फिर यूट्यूब चैक किया उन्होंने फिर अपनी टीम डिस्कस किया तो उन्होंने कहा भी हाँ आप पुछ सकते हैं अरमान तो. सो इदा मैंने फिल्म मिली. क्या बात है तुम तुम्हें शुरुआत भी है ना उन्होंने ही हुई सी कि हूँ मूवी जब की जब ऑफर हुई पहला उन्होंने पूछा कि स्क्रिप्ट वगैरह की है सीधा ही हाँ सी. ओबियसली पहला मैं स्टोरी लाइन सुनी स्टोरी लाइन तो बाद मेरे कैरेक्टर बारे सुनिया रावी जो कैरेक्टर मैं प्ले किया वो बारे पूरा ए टू जैड कैरेक्टर बारे सुनिया तो उस तो बाद हीरो तो हजे पता नहीं सीगा कौन होना फिल्म दे विच ते पर आई वॉज इंट्रस्टिड आफ्टर लिसन टू द स्टोरी मैं स्टोरी ना बहुत कनैक्ट किया तो सुख के काम में मैं ट्रस्ट बहुत करती हाँ. मैं उन्होंने तो उन्होंने ही शुरू किया म्यूजिक वीडियोज़ का काम तो जोड़ा भी उन्होंने मैं काम किया हमेशा वधिया ही रहा. ऑडियंस ने वो वाले मेरे प्रोजेक्ट में बहुत ज़्यादा प्यार दिता तो वो करके फिर मैं फिल्मों के पैर पाया फिल्मों के उस तो बाद सुख ने जो मूवी ऑफर की ट्रस्ट तो मैं उन्होंने कर दी हुई सी. So I think बहुत वीड्डी चीज़ सी. दैट्स द मेन थिंग आई ट्रस्ट सुख सो मच विद एवरीथिंग ही डज. ही सो डेडिकेटेड जो भी वो कोई काम करते हैं स्पेशली आ मूवी उन्होंने पहली फिल्म आ. सो आई नो दिस हाउ स्पैशल दिस फिल्म इज टू हैम. मेरा आई फिल्म के होना उन्होंने बहुत इंपोर्टेंट से चाहते थे भी तेन मैं आई वॉन्ट यू इन दिस मूवी है ना तो आई वॉन्ट टू बी इन द फिल्म इज वैल तो ऑल वर्क आउट रियली रियली वैल. दोनों एक दूजे को कितनी चंगी तरह जानते थे पहला? नहीं जानते से असं इदा जानते से काम भी हाँ भी तनु गरेवाल है ना तो इदा कदे पर्सनली नहीं कदे. पहली बार असी एयरपोर्ट से मिले थे सानू नहीं सी पता साडी एक की फ्लाइट होनी मैनू नहीं सी पता उधर अरमान ने भी एयरपोर्ट से आना है इन्हानू नहीं सी पता. इवन सुख वीर ने फ्लाइट ना करवाई नहीं उन्होंने दसया नहीं भी पता नहीं क्यों नहीं दसया है ना. दस दो सानू इकट्ठे आ जाएंगे जो कॉल करते हैं ना ऑलदो आई एम जस्ट वेटिंग फॉर देम टू कॉल अस अप दे आई सी हिम वॉकिंग इज लाइक हां मैं ना फेसिस ना बहुत गुड आ लाइक आई एम रियली गुड विद फेसिस. सो मैं पहचान इदा लैनी भावे अखा होन पर्सन दी भावे मैं उन्हें साल पहला देखा हो गया है ना तो मैं देखा उपर मैं वर्ड के थले देखा लाइक अरमान है ना दैट्स अरमान व्हाट द हेल असान तो पता नहीं सी इवन सेम फ्लाइट ए बाचो लाइनअप दे विच he looked at me as well but he's like avoiding me you know avoid karna I was like what pehla kyon bula mainu pata ki siga main tanu nahi ho sakdi mere mann ch aaya main tanu da canada da sidha ho gaya itthe india da ki hai nahi mila tanu hai na te mainu
ਉਹੀ ਐਟਮਾਂ ਲਾਈ ਗਿਆ ਦਿਮਾਗ 'ਚ ਮੈਂ ਕੀ ਕੌਣ ਹੋ ਸਕਦਾ ਵੀ ਕੁੜੀ ਦੇਖੀ ਜਾਂਦੇ ਮੇਰੇ ਕਿਹਨੇ ਕੌਣ ਆ ਮੈਂ ਮੈਂ ਮਹਾਂ ਲੈ ਵੀ ਕੋਈ ਕਿਸੇ ਨੇ ਪਛਾਣ ਲਿਆ ਕੋਈ ਫੋਟੋ ਫੋਟੋ ਵਾਸਤੇ ਨਹੀਂ ਮੈਨੂੰ ਆਇਆ ਥੋਟ ਮੈਨੂੰ ਥੋਟ ਆਇਆ ਸੱਚੀ ਏਦਾਂ ਕੋਈ ਉਹ ਨਹੀਂ ਮਹਾਂ ਕਿਉਂਕਿ ਨਾ ਸਾਰੇ ਚਲੇ ਗਏ ਅਸੀਂ ਦੋ ਹੀ ਰਹਿ ਗਏ ਪਿੱਛੇ ਜਾਣ ਮੈਨੂੰ ਐਸੀ ਵੀ ਇਹ ਕੁੜੀ ਜਾਊਗੀ ਅੱਗੇ ਫਿਰ ਮੈਂ ਪਿੱਛੇ ਪਿੱਛੇ ਜਾਊਂਗਾ ਐਂਡ 'ਚ ਜਾਊਂਗਾ ਹੈ ਨਾ ਬਿਲਕੁਲ ਸਾਰੇ ਚੱਲ ਜਾਣਗੇ ਵੀ ਮੈਂ ਐਂਡ 'ਤੇ ਜਾਊਂਗਾ ਅਤੇ ਤੈਨੂੰ ਹੌਲੀ ਹੌਲੀ ਉੱਠ ਖੜੀ ਅਤੇ ਜਦੋਂ ਇਹ ਉੱਠੇ ਫਿਰ ਮੈਂ ਵੀ ਪਿੱਛੇ ਪਿੱਛੇ ਆ ਗਿਆ ਮਹਾਂ ਫਿਰ ਮੈਂ ਇਹ ਵੀ ਹੋ ਗਿਆ ਮਹਾਂ ਸਾਰੇ ਨਾ ਬਾਗ ਜਾਣਾ ਮੈਨੂੰ ਛੱਡ ਜਾਣਾ ਮੈਂ ਵੀ ਪਿੱਛੇ ਹੋ ਗਿਆ ਫਿਰ ਤੈਨੂੰ ਨੇ ਮੈਨੂੰ ਰੋਕ ਲਿਆ ਮੈਨੂੰ ਕਿਹਾ ਅਰਮਾਨ ਅਤੇ ਮਾਂ ਹਾਂਜੀ ਮੈਂ ਇੱਦਾਂ ਮਾਂ ਹਾਂਜੀ ਹਾਂ ਕਿੱਦਾਂ ਠੀਕ ਹੋ ਅਤੇ ਔਕਵਰਡ ਜਿਹਾ ਹੈਲੋ ਆਇਆ ਹੋਇਆ ਸਾਡਾ ਅਤੇ ਸਾਡੀ ਤੈਨੂੰ ਦੀ ਸੀਟ ਅੱਡ ਸੀ ਅਤੇ ਮੇਰੀ ਸੀਟ ਅੱਡ ਸੀ ਅਸੀਂ ਬੈਠੇ ਫਿਰ ਕੀ ਹੋਇਆ ਭਾਈ ਉਹ 10 ਮਿੰਟ ਬਾਅਦ ਫਿਰ ਮੁੰਡਾ ਆ ਗਿਆ ਕਹਿੰਦਾ ਭਾਈ ਆਪ ਹਿੰਦੀ ਜਾਣਦੇ ਹੋ ਦਿੱਲੀ ਤੋਂ ਫਲਾਈਟ ਸੀਗੀ ਹੈ ਨਾ ਮੈਂ ਹਾਂਜੀ ਮੈਂ ਟੁੱਟੀ ਭੱਜੀ ਬੋਲੀ ਮੈਂ ਹਾਂਜੀ ਮੈਂ ਜਾਣਦਾ ਹੂੰ ਹਾਂਜੀ ਕਿਹਾ ਕਹਿੰਦੇ ਅਗਰ ਆਪ ਆਗੇ ਜਾ ਸਕਤੇ ਹੋ ਤੋ ਬਹੁਤ ਅੱਛਾ ਹੋਗਾ ਕਿ ਹਮ ਨਾ ਹਮ ਕਪਲ ਹੈ ਤੋ ਹਮ ਈਜ਼ ਹਮਾਰੇ ਲਈ ਕੰਫਰਟੇਬਲ ਹੋ ਜਾਏਗਾ ਮੈਂ ਕੋਈ ਕੋਈ ਚੱਕਰ ਨਹੀਂ ਭਾਈ ਮੈਂ ਉੱਠ ਖੜਨਾ ਮੈਂ ਬੈਗ ਚੱਕਿਆ ਅੱਗੇ ਚਲਾ ਗਿਆ ਸੀਟ ਕਿਹੜੀ ਤੁਹਾਨੂੰ ਦਿਨਾਂ ਵਾਲੀ ਮੈਨੂੰ ਲੱਗਿਆ ਕਿ ਮੈਂ ਤੈਨੂੰ ਨੇ ਸੋਚਣਾ ਹੈ ਕਿ ਇਹ ਜਾਣ ਕੇ ਸੀਟ ਕਰਾ ਕੇ ਆਇਆ ਕਹਿ ਕੇ ਤੋਂ ਮੈਂ ਉੱਥੇ ਕਹਿਤਾ ਮੈਂ ਉਹਨਾਂ ਨੇ ਮੈਨੂੰ ਭੇਜਤਾ ਇੰਜ ਕੀਤਾ ਟੋਪੀ ਲਈ ਥੱਲੇ ਐ ਕੀਤੀ ਮਾਸਕ ਰੱਖਿਆ ਕੰਬਲ ਜਿਹਾ ਲਿਆ ਮੈਂ ਤੈਨੂੰ ਇੱਧਰ ਬੈਠਿਆ ਮੈਂ ਐ ਨਾ 9 ਘੰਟੇ ਵੀਰੇ ਮੈਂ ਪਾਣੀ ਵੀ ਨਹੀਂ ਪੀਤਾ ਤੈਨੂੰ ਗਵਾਹ ਹੈ ਮੈਂ ਏਦਾਂ ਹੀ ਪਿਆ ਰਿਹਾ ਜਦੋਂ ਮੈਂ ਜਾਗ ਆਉਂਦੀ ਸੀ ਫਿਰ ਮੈਂ ਏਦਾਂ ਹੀ ਬੈਠਣਾ ਸੀ ਚਾਲੂ ਆ ਜਾਣ ਕੇ ਅੱਗੇ ਕੋਲ ਬਹਿ ਗਿਆ ਏਦਾਂ ਸੀ ਸੋ ਏਦਾਂ ਹੀ ਔਕਵਰਡ ਜਿਹਾ ਸਾਡਾ ਸਾਰੀ ਉਮਰ ਕੋਇਨਸੀਡੈਂਸ ਜੇ ਹੁੰਦੇ ਗਏ ਹਾਂ ਦੇਖ ਲਓ ਰੈਂਡਮਲੀ ਹਾਂ ਚੀਜ਼ਾਂ ਹੋਈਆਂ ਕੀ ਬਾਤ ਹੈ ਅੱਛਾ ਭਾਈ ਮੁੰਡਾ ਸਾਊਥ ਹਾਲ ਦਾ ਇੱਕ ਅਲੱਗ ਜੀ ਸਟੋਰੀ ਲੱਗ ਰਹੀ ਹੈ ਪਰ ਇਸ ਵਾਰ ਕਿਹਾ ਜਾ ਰਿਹਾ ਵੀ ਸੁੱਖ ਬਾਈ ਦੀ ਬਾਇਓਪਿਕ ਹੈ ਇਹਦੇ ਬਾਰੇ ਤੁਹਾਨੂੰ ਕਿੰਨਾ ਕੁ ਪਤਾ ਦੱਸੋ ਨਾ ਸੈਮ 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 ਸੋ ਹਾਂਜੀ ਬਿਲਕੁਲ ਬਿਲਕੁਲ ਸਹੀ ਗੱਲ ਹੈ ਸੁੱਖ ਸੰਘੜੇ ਵੀਰ ਦੀ ਇਹ ਬਾਇਓਪਿਕ ਹੈ ਉਹਨਾਂ ਦੀ ਆਪਦੀ ਕਹਾਣੀ ਉਹਨਾਂ ਨਾਲ ਹੱਡ ਬੀਤੀ ਹੈ ਪ੍ਰੈਸ ਕਾਨਫਰੰਸ ਤੋਂ ਬਾਅਦ ਵੀ ਬਹੁਤ ਗਾਲਾਂ ਪਈਆਂ ਘਰੋਂ ਉਹਨਾਂ ਨੇ ਅੱਟੇ ਬੱਟੇ ਵਾਲਾ ਸੀਨ ਦੱਸ ਅਸਲੀ ਲਾਈਫ ਦੇ ਵਿੱਚ ਚੀਜ਼ਾਂ ਕੱਢ ਕੇ ਆਪਾਂ ਫਿਲਮਾਂ ਬਣਾਉਂਦੇ ਹਾਂ ਮੈਨੂੰ ਵੀ ਕਈ ਵਾਰ ਕਹਿੰਦੇ ਭਾਈ ਯਾਰ ਤੂੰ ਸੈਡ ਗਾਣੇ ਗਾਏ ਆ ਤੇ ਨਾ ਹੋਏ ਆ ਉਹ 5% ਹੁੰਦਾ ਬਾਕੀ ਅਸੀਂ ਉਹਨੂੰ ਬਣਾ ਲੈਂਦੇ ਵੀ ਨਹੀਂ ਏਦਾਂ ਦਾ ਹੋਰ ਹਨਾ ਸੋ ਉਹ ਕੁਛ ਕਿਤੇ ਨਾ ਕਿਤੇ ਸ਼ਾਇਦ ਵੀਰੇ ਦੀ ਫੀਲ ਜੁੜੀ ਹੋਊਗੀ ਉਹਦੇ ਨਾਲ ਤਾਂ ਉਹ ਬਾਕੀ ਚੀਜ਼ਾਂ ਉਹੀ ਸਭ ਤੋਂ ਬਿਲਡ ਕੀਤੀਆਂ ਗਈਆਂ ਉਹੀ ਸਭ ਤੋਂ ਬੈਸਟ ਹੁੰਦਾ ਜਿਹੜੀ ਚੀਜ਼ ਜਿਹੜੇ ਸਿੰਗਰ ਵੀ ਆ ਜਿਹਨਾਂ ਨਾਲ ਰਾਈਟਰ ਆ ਜੇ ਐਕਚੁਅਲੀ ਉਹਨਾਂ ਦੇ ਨਾਲ ਹੋਈ ਉਹ ਚੀਜ਼ ਉਹ ਆਈ ਡੋਨਟ ਨੋ ਹੋਰ ਰੀਅਲਿਸਟਿਕ ਹੁੰਦੀ ਆ ਨਾ ਹੋਰ ਸੋਹਣੀ ਨਿਕਲ ਕੇ ਆਉਂਦੀ ਆ ਅੱਛਾ
ਕੋਠੇ ਟੱਪੇ ਵਾਲਾ ਸੀਨ ਕਹੋ ਕੁੜੀ ਉਸ ਵਾਲਾ ਸੀਨ ਬਹੁਤ ਖਤਰਨਾਕ ਸੀਗਾ ਤੈਨੂੰ ਤੁਸੀਂ ਹੈ ਸੀ ਉਦੋਂ ਤੇ ਮੈਨੂੰ ਕਹਿੰਦੇ ਕਰੋ ਛਾਲ ਵਿੱਚ ਚੜੋ ਕੰਧ ਤੇ ਉੱਪਰ ਚੱਲ ਜਾਓ ਮੈਂ ਤੁਹਾਡੇ ਨਾਲ ਛਾਲ ਮਾਰੀ ਉੱਥੋਂ ਵੱਡੇ ਸਾਰੇ ਕੰਧ ਤੋਂ ਉਹ ਤਾਂ ਮੇਰਾ ਗੋਡਾ ਤਾਂ ਮੇਰਾ ਹਲੇ ਵੀ ਦੁਖਦਾ ਹੀ ਮੈਂ ਗੋਡੇ ਭਾਰ ਜਿਹੜਾ ਮੈਂ ਸਿੱਧਾ ਇੱਕੋ ਪੈਰ ਦਾ ਲੈਂਡ ਹੋ ਗਿਆ ਮੇਰਾ ਉੱਥੇ ਉਹ ਵਾਲਾ ਨਹੀਂ ਜਿੱਥੇ ਗੋਡਾ ਪੋਣਾ ਪਿਆ ਇਹਨਾਂ ਨੂੰ ਉਹਦਾ ਚੱਕਰ ਚ ਨਹੀਂ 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 ਉਹ ਜਿਹੜਾ ਜਿਹੜਾ ਮੈਂ ਫਿਲਮ ਦੇ ਵਿੱਚ ਦੇਖ ਰਿਹਾ ਨਾ ਟ੍ਰੇਲਰ ਦੇ ਵਿੱਚ ਕਿ ਮੈਂ ਇੱਦਾਂ ਖਿੜਕੀ ਦੇ ਛਾਲ ਮਾਰ ਰਿਹਾ ਖਿੜਕੀ ਨਹੀਂ ਸੀ ਵਿੰਡੋ ਵਾਲੀ ਤੇ ਵਿੰਡੋ ਪਤਾ ਕਿਹੜੀ ਸੀ ਉਹ ਵਿੰਡੋ ਸੀ ਅੱਗੇ ਉਹਨਾਂ ਦਾ ਬਾਥਰੂਮ ਸੀਗਾ ਤੇ ਬਾਹਰ ਟੱਬ ਸੀਗਾ ਉਹਦੇ 'ਚ ਇੰਨਾ ਨਾ ਪਾਣੀ ਖੜਾ ਮੈਨੂੰ ਤਾਂ ਕਹਿਤਾ ਉੱਥੇ ਦੇਖਿਆ ਨੀ ਕਹਿੰਦੇ ਉਹਨਾਂ ਨੇ ਘਰਦਿਆਂ ਨੂੰ ਕਹਿਤਾ ਕਿ ਉਹ ਖੋਲ ਦੋ ਵਿੰਡੋ ਕੀ ਅਰਮਾਨ ਆਊਗਾ ਬਾਹਰੋਂ ਟੱਬ ਹੋਊਗਾ ਉਹ ਨੀ ਪਤਾ ਸੋ ਫਿਰ ਕਹਿੰਦਾ ਚਲੋ ਟੇਕ ਮੈਂ ਮਾਰੀ ਛਾਲ ਮੈਂ ਮਾਰੀ ਛਾਲ ਮੈਂ ਦੇਖਿਆ ਇਹ ਤਾਂ ਪਾਣੀ ਹੈ ਹੁਣ ਇੱਕ ਜੇ ਮੈਂ ਰੁਕ ਗਿਆ ਪਿੱਛੋਂ ਗਾਲਾਂ ਕਹਿਣਗੇ ਵੀ ਤੂੰ ਰੁਕ ਗਿਆ ਕੀ ਕਿਉਂ ਹੋ ਗਿਆ ਮੈਂ ਮਾਰੀ ਛਾਲ ਵਿੱਦੇ ਸਿੱਧਾ ਟੱਬ ਦੇ ਵਿੱਚ ਉਹ ਮਾਰੋ ਇੱਕੋ ਟੇਕ ਹੀ ਸੀ ਤਾਂ ਆ ਗਿਆ ਮੁੜ ਕੇ ਮੈਂ ਕੱਪੜੇ ਚੇਂਜ ਕੀਤੇ ਸੋ ਇੱਦਾਂ ਸੀਗਾ ਰੀਅਲ ਲਾਈਫ 'ਚ ਕੀਤਾ ਸ਼ਰੀਫ ਨਹੀਂ ਹਰਕਤਾਂ ਨੀ ਕੀਤੀਆਂ ਕਦੇ ਸੁਣੀਆਂ ਬਹੁਤ ਨੇ ਲੋਕਾਂ ਦੀਆਂ ਸੁੱਖ ਬਾਈ ਦਾ ਸੁੱਖ ਤੇ ਸੈਮ ਬਾਈ ਉਹ ਦੋਨੋਂ ਇਕੱਠੇ ਬੈਠੇ ਇੱਕ ਦੂਜੇ ਦੀ ਪੋਲਾਂ ਖੋਲੀ ਗਏ ਉਹ ਤਾਂ ਕਹਿੰਦੇ ਉਹਨੇ ਟੱਪੀ ਆ ਉਹ ਕਹਿੰਦੇ ਉਹਨੇ ਕੰਧਾਂ ਨੀ ਟੱਪੀਆਂ ਦੇਖੋ ਕੰਧਾਂ ਕੰਧਾਂ ਟੱਪਣ ਵਾਲਾ ਜਵਾਕ ਮੈਂ ਹੈ ਨੀ ਸੀਗਾ ਤੇ ਹਾਂ ਵੀ ਕੰਧਾਂ ਤਾਂ ਨੀ ਟੱਪੀ ਸ਼ਾਇਦ ਹੋਰ ਪਤਾ ਨੀ ਹੋਣਾ ਕੀਤਾ ਹੋਣਾ ਕੁਛ ਨਾ ਕੁਛ ਅੱਛਾ ਪਿਆਰ ਚ ਕਿਸ ਪਿਆਰ ਨੂੰ ਕੀ ਸਮਝਦੇ ਮਤਲਬ ਪਿਆਰ ਦੀ ਡੈਫੀਨੇਸ਼ਨ ਤੁਹਾਡੇ ਦੋਨਾਂ ਦੇ ਕੀ ਹੈ ਮੈਂ ਜਿਹੜਾ ਸੋਰੀ ਮੈਂ ਸੁਣਿਆ ਸੀ ਇੱਕ ਸਰਤਾਜ ਸਾਹਿਬ ਦੀ ਇੰਟਰਵਿਊ ਸੁਣਦਾ ਸੀ ਚੇਪੂੰਗਾ ਨੀ ਤੇ ਮੈਨੂੰ ਗੱਲ ਬਹੁਤ ਵਧੀਆ ਲੱਗੀ ਤੇ ਜੇ ਕੋਈ ਗੱਲ ਵਧੀਆ ਲੱਗੀ ਮੈਂ ਉਹਨੂੰ ਮੈਂ ਨੋਟ ਕਰ ਰਹਾ ਵੀ ਬੜੀ ਵਧੀਆ ਕਮਾਲ ਚੀਜ਼ ਆ ਨਾ ਪਿਆਰ ਤਾਂ ਕਿਉਂਕਿ ਮੇਰੇ ਤਾਂ ਗਾਣੇ ਸਾਰੇ ਪਿਆਰ ਦੇ ਹੁੰਦੇ ਆ ਵੀ ਚਾਹੇ ਉਹ ਰੋਮੈਂਟਿਕ ਹੋਣ ਚਾਹੇ ਸੈਡ ਹੋਣ ਉਹ ਦਿਲ ਦੀਆਂ ਗੱਲਾਂ ਹੀ ਹੁੰਦੀਆਂ ਨੇਗੀਆਂ ਸੋ ਉਹ ਕੀ ਕਹਿੰਦੇ ਆ ਉਹ ਕਹਿੰਦੇ ਆ ਵੀ ਸਰੈਂਡਰ ਕਰ ਦਿੰਦੇ ਤੁਸੀਂ ਹੈ ਨਾ ਵੀ ਠੀਕ ਹੈ ਤੇਰੀਆਂ ਚੰਗੀਆਂ ਚੀਜ਼ਾਂ ਤੇ ਫਿਰ ਤੇਰੀਆਂ ਮਾੜੀਆਂ ਉਹ ਆਪਾਂ ਸਰੈਂਡਰ ਕਰਨਾ ਉਹ ਪਿਆਰ ਹੈ ਨਾ ਲੋਇਲਟੀ ਹੈ ਨਾ ਚੀਜ਼ਾਂ ਸੋ ਮੇਰੇ ਲਈ ਉਹ ਮੈਂ ਉਹਨਾਂ ਦੀ ਇੰਟਰਵਿਊ ਸੁਣੀ ਮੈਨੂੰ ਬਹੁਤ ਚੰਗੀ ਲੱਗੀ ਗੱਲ ਅੱਜ ਕੱਲ੍ਹ ਬਹੁਤ ਮਹਿੰਗਾ ਉਹ ਮਿਲਦਾ ਨਹੀਂ ਹੈ ਔਖਾ ਚੀਜ਼ਾਂ ਮੈਨੂੰ ਲੱਗਦਾ ਨੀਗਾ ਬਹੁਤ ਰੇਅਰ ਨੇ ਔਰ ਬਹੁਤ ਕਿਸਮਤ ਵਾਲੇ ਬੰਦੇ ਆ ਜਿਹਨਾਂ ਨੂੰ ਇਹ ਚੀਜ਼ਾਂ ਮਿਲ ਜਾਂਦੀਆਂ ਨੇਗੀਆਂ ਅਤੇ ਉਹ ਸਾਂਭ ਕੇ ਕਈ ਵਾਰ ਰੱਖਦੇ ਆ ਕਈ ਵਾਰ ਨਹੀਂ ਵੀ ਰੱਖਦੇ ਅਤੇ ਉਹ ਕਿਸਮਤ ਵਾਲੇ ਬੰਦੇ ਜਿਹਨਾਂ ਨੂੰ ਮਿਲ ਜਾਂਦਾ ਸੋ ਔਖਾ ਚੀਜ਼ ਆ ਪਿਆਰ ਇਜ਼ ਅਨਕੰਡੀਸ਼ਨਲ ਜੇ ਤੁਸੀਂ ਕਿਸੇ ਨੂੰ ਵੀ ਸੱਚੀ ਮੁੱਚੀ ਪਿਆਰ ਕਰਦੇ ਆ ਨਾ ਉਹ ਭਾਵੇਂ ਤੁਹਾਡੀ ਫੈਮਿਲੀ ਮੈਂਬਰ ਆ ਯੋਰ ਬੋਏਫ੍ਰੈਂਡ ਗਰਲਫ੍ਰੈਂਡ ਜਿਹੜਾ ਸੱਚੀ ਮੁੱਚੀ ਦਾ ਪਿਆਰ ਹੁੰਦਾ ਨਾ ਉਹ ਅਨਕੰਡੀਸ਼ਨਲ ਹੁੰਦਾ ਤੁਸੀਂ ਉਹ ਪਰਸਨਲੀ ਕੁਛ ਵੀ ਕਰ ਸਕਦੇ ਆ ਅਤੇ ਤੁਹਾਨੂੰ ਬਸ ਨਸ ਯੂ ਡੋਂਟ ਐਕਸਪੈਕਟ ਐਨੀਥਿੰਗ ਇਨ ਰਿਟਰਨ ਸੋ ਟਰੂ ਲਵ ਇਜ਼ ਵਨ ਯੂ ਵਨ ਇਜ਼ ਅਨਕੰਡੀਸ਼ਨਲ ਦੈਟਸ ਜਿਹੜੀ ਸਾਨੂੰ ਸਾਡੀ ਫੈਮਿਲੀ ਕਰਦੀ ਹੈ ਯਾ ਫੈਮਿਲੀ ਕਰਦੀ ਹੈ ਹਨਾ ਅਤੇ ਇਹ ਚੀਜ਼ਾਂ ਨੇ ਇਹਨੂੰ ਕੋਈ ਚੀਜ਼ ਨਾਲ ਵੀ ਕਹਿ ਲਓ ਹੁਣ ਆਪਾਂ ਕਰੀਅਰ ਆਪਾਂ ਮੈਂ ਆਪਣੇ ਕੰਮ ਨੂੰ ਪਿਆਰ ਕਰਦੀ ਹਾਂ ਹਨਾ ਮੈਂ ਉਹ ਕੰਮ ਮੈਂ ਤਾਂ ਕਰਦੀ ਕਿਉਂਕਿ ਮੈਂ ਆਪਣੇ ਕੰਮ ਨੂੰ ਪਿਆਰ ਕਰਦੀ ਹਾਂ ਇਹਦੇ ਵਿੱਚੋਂ ਮੈਨੂੰ ਕੀ ਮਿਲਣਾ ਆ ਉਹ ਚੀਜ਼ ਬਾਅਦ 'ਚੋਂ ਆਉਂਦੀ ਹੈ ਮਾਇੰਡ 'ਤੇ ਪਰ ਪਹਿਲਾਂ ਹੁੰਦਾ ਕਰਨਾ ਹਨਾ ਆਪਾਂ ਪਿਆਰ ਕਰਦੇ ਹਾਂ ਲਵ ਇਜ਼ ਅਨਕੰਡੀਸ਼ਨਲ ਦੈਟਸ ਤੁਹਾਡੇ ਬਾਰੇ ਪਤਾ ਚੱਲਿਆ ਕਹਿੰਦੇ ਲਾਵਾਂ ਗਾਣੇ ਤੋਂ ਬਾਅਦ ਤੁਹਾਡੀ ਸਹੇਲੀ ਬਣ ਗਈ ਸੀ ਤੁਹਾਡੀ ਪਹਿਲੀ ਸਹੇਲੀ ਕਦੋਂ ਬਣੀ ਸੀ ਉਹ ਪੁੱਛਦੇ ਸੀ ਸਕੂਲ ਚ ਬਣੀ ਹੋਣੀ ਕਾਲਜ ਤੁਸੀਂ ਕਿਤੇ ਵੀ ਬਣੀ ਹੋਣੀ ਮੈਂ ਕਿਹਾ ਮੈਂ ਜਦੋਂ ਗਾਣਾ ਆਇਆ ਸੀ ਉਹ ਤੋਂ ਬਾਅਦ ਬਣੀ ਸੀ ਉਹ ਬਸ ਦੇਖ ਲਓ ਕਿੰਨਾ ਟਾਈਮ ਪਹਿਲਾਂ ਇਸ ਕਰਕੇ ਕਿਹਾ ਹਾਂ ਮੈਂ ਕੁਛ ਉਸ ਗਲਤ ਨਹੀਂ ਕਿਹਾ ਮੈਂ ਇਹ ਨਹੀਂ ਕਿਹਾ ਵੀ ਉੱਥੇ ਹੀ ਬਣੀ ਮੈਂ ਵੀ ਇਹ ਕਿਹਾ ਵੀ ਉਹ ਤੋਂ ਬਾਅਦ ਬਣੀ ਹੈ ਗਲਤ ਤੁਸੀਂ ਲੈ ਕੇ ਗਏ ਹਾਂ ਮਤਲਬ ਪਰ ਤੁਹਾਡੇ ਫੈਨਸ ਜਾਣਨਾ ਚਾਹੁੰਦੇ ਆ ਤੈਨੂੰ ਜੀ ਉਹ ਵਧੀਆ ਗੱਲ ਹੈ ਹਾਂ ਨਹੀਂ ਠੀਕ ਹੈ ਆਪਾਂ ਹਾਂ ਕੋਈ ਨਹੀਂ ਦੱਸਣਾ ਚਾਹੁੰਦਾ ਠੀਕ ਹੈ
ਅਸੀਂ ਰਿਸਪੈਕਟਫੁਲ ਰਹਾਂਗੇ। ਐ ਵੈਸੇ ਇਹ ਦੱਸ ਦੋ ਕੋਈ ਕੋਈ ਨਾ ਕੋਈ ਪਰਸਨਲ ਹੁੰਦੀਆਂ ਹਨਾ, ਪਰਸਨਲ ਲਾਈਫ ਜ਼ਿੰਦਗੀ ਚ ਕਦੇ ਨਾ ਕਦੇ ਕੋਈ ਕਦੇ ਨਾ ਕਦੇ ਕੋਈ ਤਾਂ ਸ਼ਖਸ ਹੋਊਗਾ ਹਨਾ, ਸ਼ਖਸ ਹੋਊਗਾ ਕੀ ਮਤਲਬ ਜਿਹਨੂੰ ਤੁਸੀਂ ਮਤਲਬ ਪਿਆਰ ਨਹੀਂ ਕਹਿ ਸਕਦੇ, ਬੁਆਏਫ੍ਰੈਂਡ ਨਹੀਂ ਕਹਿ ਸਕਦਾ ਮੈਂ, ਜਿਹੜਾ ਜਿਹੜਾ ਤੁਹਾਡਾ ਗੁੱਡ ਬੁਆਏਫ੍ਰੈਂਡ ਗੁੱਡ ਵਾਈਬ ਵਾਲਾ ਬੰਦਾ ਪਿਆਰ ਹੋਵੇ ਜਿਹਦਾ ਮੋਹ ਕਰਦੇ ਹੋ ਤੁਸੀਂ। ਚਲੋ ਛੱਡੋ ਵੀਰੇ ਕੈਂਸਲ, ਉਹਨਾਂ ਨੇ ਜਵਾਬ ਨਹੀਂ ਦਿੱਤਾ, ਤੁਹਾਨੂੰ ਮਿਲਣਾ ਨਹੀਂ ਇਸ ਗੱਲ ਦਾ ਜਵਾਬ। ਦੇਖੋ ਇਹ ਮੈਂ ਨਹੀਂ ਪੁੱਛਿਆ, ਇਹਨਾਂ ਨੇ ਪੁੱਛਿਆ ਸੀ ਮੇਰੇ ਵੱਲੋਂ ਸਵਾਲ ਨਹੀਂ। ਸੋ ਥੈਂਕ ਯੂ, ਵਿਆਹ ਹੋਣਾ ਨਾ ਉਦੋਂ ਸਾਰਿਆਂ ਨੂੰ ਪਤਾ ਲੱਗ ਹੀ ਜਾਂਦਾ। ਅਰੇ ਵੈਰੀ ਗੁੱਡ, ਇਹ ਗੱਲ ਇਦਾਂ ਹੁੰਦੀ ਹੈ ਜਦੋਂ ਇੰਗੇਜਮੈਂਟ ਵਿਆਹ ਇਦਾਂ ਦੀ ਚੀਜ਼ਾਂ ਹੁੰਦੀਆਂ, ਪਰ ਅਸੀਂ ਨਾ ਬਹੁਤ ਯੰਗ ਆ। ਗਿੱਪੀ ਬਾਈ ਨੇ ਤਾਂ ਗਿੱਪੀ ਬਾਈ ਨੇ ਕਹਿਤਾ ਸੀ ਪਿਛਲੇ ਕਹਿੰਦੇ ਤੈਨੂੰ ਤਾਂ ਬੁਆਏਫ੍ਰੈਂਡ ਹੈਗਾ, ਕੋਈ ਇੰਟਰਵਿਊ ਚੱਲਦੀ ਸੀ। ਅੱਛਾ ਕਿਹਾ ਉਹਨਾਂ ਨੇ? ਉਹ ਤਾਂ ਬਹੁਤ ਕੁਝ ਕਹਿੰਦੇ ਨੇ, ਉਹ ਤਾਂ ਉਹਨਾਂ ਨੇ ਇੰਟਰਵਿਊ ਚ ਕਿਹਾ ਸੀਗਾ ਚੱਲਦੀ। ਅੱਛਾ ਕਿਹਾ ਸੀ ਤੈਨੂੰ ਤਾਂ ਬੁਆਏਫ੍ਰੈਂਡ ਹੈਗਾ, ਬੜੀ ਮਿਹਨਤ ਨਾਲ ਫਿਲਮ ਬਣਾਈ ਔਰ ਮੇਰੀ ਪਹਿਲੀ ਫਿਲਮ ਆ, ਔਰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੋਣੀ ਹੈ, ਔਰ ਤੁਸੀਂ ਆਲਰੇਡੀ ਟ੍ਰੇਲਰ ਨੂੰ ਪਿਆਰ ਦੇ ਰਹੇ ਹੋ, ਔਰ ਮੈਨੂੰ ਸੁਨੇਹੇ ਆ ਰਿਹਾ ਕਿ ਭਾਈ ਠੀਕ ਲੱਗ ਰਿਹਾ ਕੰਮ ਤੇਰਾ, ਵਧੀਆ ਲੱਗ ਰਿਹਾ ਹੈ ਨਾ ਵੀ ਪਹਿਲੀ ਫਿਲਮ ਆ, ਔਰ ਸਾਡੀ ਪੂਰੀ ਫਿਲਮ ਟੀਮ ਨੇ ਬਹੁਤ ਮਿਹਨਤ ਕੀਤੀ ਹੈ, ਸੁੱਖ ਵੀਰੇ ਨੇ ਬੜੀ ਸੋਹਣੀ ਫਿਲਮ ਲਿਖੀ ਆ ਅਤੇ ਡਾਇਰੈਕਟ ਕੀਤੀ ਆ, ਤੁਹਾਨੂੰ ਨੇ ਬਹੁਤ ਸੋਹਣਾ ਕੰਮ ਕੀਤਾ, ਹੋਰ ਵੀ ਜਿੰਨੇ ਕਲਾਕਾਰ ਨੇ ਚਾਹੇ ਠਾਕੁਰ ਸਾਹਿਬ ਹੋਣ, ਸਰਬਜੀਤ ਚੀਮਾ ਜੀ ਹੋਣ, ਪੰਗੂ ਮੈਡਮ ਹੋਣ, ਮਲਕੀ ਤਰੌਣੀ ਸਾਹਿਬ ਹੋਣ, ਹੈ ਨਾ, ਸਭ ਨੇ ਬਹੁਤ ਮਿਹਨਤ ਨਾਲ ਬਹੁਤ ਵਧੀਆ ਕੰਮ ਕੀਤਾ। ਤੁਸੀਂ ਜਾਓ ਆਪਣੇ ਪਰਿਵਾਰਾਂ ਨਾਲ 4 ਅਗਸਤ ਨੂੰ ਫਿਲਮ ਦੇਖ ਕੇ ਆਓ ਮੁੰਡਾ ਸਾਊਥ ਹਾਲ ਦਾ, ਔਰ ਸਾਡਾ ਪ੍ਰੋਮਿਸ ਹੈ ਕਿ ਤੁਸੀਂ ਖੁਸ਼ ਹੋਵੋਗੇ, ਤੁਹਾਨੂੰ ਫਿਲਮ ਸਾਡੀ ਚੰਗੀ ਲੱਗਣੀ ਹੈ, ਔਰ ਇਸ ਟਾਈਮ ਮੈਨੂੰ ਤਾਂ ਤੁਹਾਡੀ ਬਹੁਤ ਸਪੋਰਟ ਦੀ ਲੋੜ ਹੈਗੀ ਹੈ, ਪਹਿਲੀ ਫਿਲਮ ਹੈ ਔਰ ਤੁਸੀਂ ਤੁਹਾਡੀ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਸੋ 4 ਅਗਸਤ ਨੂੰ ਮੁੰਡਾ ਸਾਊਥ ਹਾਲ ਦਾ। ਹਾਂਜੀ, ਆਹ ਫਿਲਮ ਬਹੁਤ ਸੋਹਣੀ ਆ, ਸੁੱਖ ਨੇ ਬਹੁਤ ਬਿਊਟੀਫੁਲੀ ਆਪਣੀ ਲਾਈਫ ਦੀ ਸਟੋਰੀ ਹੈ ਜਿਹੜੀ ਲਿਖੀ ਆਈ ਐਮ ਕਿਡਿੰਗ, ਆਮ ਗਾਲਾਂ ਪੈ ਜਾਣੀਆਂ ਸਭ ਤੋਂ, ਹੈ ਨਾ, ਆਈ ਐਮ ਜਸਟ ਕਿਡਿੰਗ। ਸੁੱਖ ਨੇ ਸੀਰੀਅਸਲੀ ਜਾਣ ਕੇ ਕਰਦੇ ਆ ਸੀਰੀਅਸਲੀ। ਹਾਂਜੀ, ਸੁੱਖ ਨੇ ਓਨੈਸਟਲੀ ਸਪੀਕਿੰਗ, ਸੁੱਖ ਹੈਜ਼ ਡਨ ਐਨ ਅਮੇਜ਼ਿੰਗ ਜੋਬ, ਬਹੁਤ ਸੋਹਣੀ ਕਹਾਣੀ ਲਿਖੀ ਆ ਸੁੱਖ ਨੇ, ਅਤੇ ਐਜ਼ ਐਨ ਆਡੀਅੰਸ ਮੈਂ ਕਹਿੰਦੀ ਹਾਂ ਵੀ ਬਹੁਤ ਸੋਹਣੀ ਫਿਲਮ ਆ, ਤੁਹਾਨੂੰ ਇਮੋਸ਼ਨਲ ਕਰਦੀ ਆ, ਮੈਨੂੰ ਤਾਂ ਇਮੋਸ਼ਨਲ ਕਰਦੀ ਆ ਫੋਰ ਸ਼ੋਰ। ਬਹੁਤ ਐਂਟਰਟੇਨਿੰਗ ਫਿਲਮ ਆ, ਆਪਣੇ ਫਰੈਂਡਸ ਅਤੇ ਫੈਮਿਲੀਜ਼ ਦੇ ਨਾਲ ਜ਼ਰੂਰ ਫਿਲਮ ਨੂੰ ਦੇਖਣ ਜਾਇਓ, ਕੁਛ ਨਵਾਂ ਆ ਰਿਹਾ ਇੰਡਸਟਰੀ ਦੇ ਵਿੱਚ, ਤੁਸੀਂ ਚਾਹੁੰਦੇ ਆ ਆਡੀਅੰਸ ਚਾਹੁੰਦੇ ਆ ਵੀ ਕੁਛ ਨਵਾਂ ਆਵੇ, ਹੁਣ ਜਦੋਂ ਆ ਰਿਹਾ ਇਹਨੂੰ ਮੌਕਾ ਦਿਉ, ਆਏ ਨਾ ਕਹੋ ਵੀ ਕੁਛ ਨਵਾਂ ਆਵੇ ਅਤੇ ਨਵਾਂ ਆਵੇ ਤਾਂ ਤੁਸੀਂ ਦੇਖਣ ਨਾ ਜਾਓ, ਹੈ ਨਾ, ਤੁਸੀਂ ਉਹੀ ਚੀਜ਼ ਦੇਖਣ ਜਾਓ ਜਿਹੜੀ ਆਉਂਦੀ ਆ, ਇਹ ਚੀਜ਼ ਨਹੀਂ ਕਰਨੀ ਚਾਹੀਦੀ। ਸੋ ਦੇਖਣ ਜਾਓ, ਤੁਸੀਂ ਚਾਹੁੰਦੇ ਆ ਉਹੀ ਚੀਜ਼ ਅਸੀਂ ਤੁਹਾਡੇ ਕੋਲ ਲੈ ਕੇ ਆਏ ਹਾਂ, ਅਤੇ ਸਾਨੂੰ ਸਪੋਰਟ ਕਰਿਓ 4 ਅਗਸਤ ਮੁੰਡਾ ਸਾਊਥ ਹਾਲ ਦਾ, ਔਰ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਥੈਂਕ ਯੂ ਸੋ ਮਚ। ਸਤਿ ਸ਼੍ਰੀ ਅਕਾਲ। ਚਲੋ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਾਡੀ ਗੱਲਬਾਤ ਪਸੰਦ ਆਈ ਹੋਊਗੀ, ਜ਼ਰੂਰ ਸਿਨੇਮਾ 'ਚ ਜਾ ਕੇ ਮੂਵੀ ਦੇਖਿਓ, ਕਿਉਂਕਿ ਜੇ ਆਪਾਂ ਫਿਲਮਾਂ ਨੂੰ ਸਪੋਰਟ ਕਰਾਂਗੇ ਤਾਂ ਹੀ ਫਿਲਮਾਂ ਹੋਰ ਚੰਗੀਆਂ ਬਣਨਗੀਆਂ, ਤਾਂ ਹੀ ਹੋਰ ਬਜਟ ਆਉਣਗੇ, ਤਾਂ ਹੀ ਪੰਜਾਬੀ ਸਿਨੇਮਾ ਹੋਰ ਵੱਡਾ ਹੋਊਗਾ। ਇਸੇ ਤਰ੍ਹਾਂ ਸਾਨੂੰ ਅਤੇ ਫਿਲਮਾਂ ਨੂੰ ਪਿਆਰ ਦਿੰਦੇ ਰਹੋ ਅਤੇ ਦੇਖਦੇ ਰਹੋ ਫਿਲਮੀਗੜ੍ਹ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।